If you like my channel, please subscribe it and also press the bell icon for latest updates. ਮੈਨੂੰ ਆਵਾਮ ਬਿੱਲੋ ਬਿੱਲੋ ਕਹਿ ਕੇ ਛੇੜਦੀ ਹੁੰਦੀ ਆ ਤੇ ਮੇਰੇ ਕੋਲ ਉਹ ਇਹ ਗੱਲ ਹੁਣ ਬਿਲਕੁਲ ਵੀ ਬਰਦਾਸ਼ਤ ਨਹੀਂ ਹੁੰਦੀ ਇਹ ਗੱਲ ਮੈਂ ਅੱਬਾ ਜੀ ਨੂੰ ਵੀ ਦੱਸੀ ਕਿ ਅੱਬਾ ਜੀ ਮੈਨੂੰ ਆਵਾਮ ਇੰਜ ਕਰਕੇ ਛੇੜਦੀ ਹੈਗੀ ਆ ਕਈ ਲੋਕ ਤੇ ਮੈਨੂੰ ਵੇਖ ਕੇ ਇਹ ਗਾਣਾ ਗਾਉਂਦੇ ਆ ਬਿੱਲੋ ਰਾਨੀ ਕਹੋ ਤੋਂ ਅਭੀ ਜਾਨ ਦੇ ਦੂੰ ਮੈਂ ਵੀ ਉਹਨਾਂ ਨੂੰ ਕਹਿ ਦਿੰਦਾ ਦੇ ਦਿਓ ਜਾਨ ਆਪਣੀ ਦੇ ਦਿਓ ਤੁਸੀਂ ਜ਼ਾਲਮੋ ਦੇ ਦਿਓ ਜਾਨ ਆਪਣੀ ਜਿੱਥੇ ਦੇਣੀ ਹੈ ਗੱਡੀ ਥੱਲੇ ਦੇਣੀ ਆ ਜਿੱਥੇ ਦੇਣੀ ਆ ਟ੍ਰੇਨ ਥੱਲੇ ਹੀ ਦੇ ਛੱਡੋ ਤੁਸੀਂ ਆਪਣੀ ਜਾਨ ਦੇ ਛੱਡੋ ਤੇ ਜਾਓ ਮੇਰੀ ਜਾਨ ਛੱਡੋ ਜਾ ਕੇ ਸਾਰਿਆਂ ਤੋਂ ਜ਼ਿਆਦਾ ਮੈਨੂੰ ਤੰਗ ਪਠਾਣਾ ਨੇ ਕੀਤਾ ਹੋਇਆ ਹੈ ਮੇਰਾ ਖੂਨ ਪੀਤਾ ਹੋਇਆ ਪਠਾਣ ਵਾਰ ਵਾਰ ਮੇਰੇ ਵੱਲ ਤੱਕਦੇ ਆ ਭੈੜੀਆਂ ਨਜ਼ਰਾਂ ਨਾਲ ਅਤੇ ਮੈਨੂੰ ਡਰ ਲੱਗਦਾ ਹੈ ਬਹੁਤਾ ਸਾਰਾ ਮੈਂ ਅੱਬਾ ਜੀ ਨੂੰ ਕਿਹਾ ਮੇਰੀ ਸ਼ਾਦੀ ਕਰਾ ਦਿਓ ਫੌਰਨ ਤੋਂ ਪਹਿਲਾਂ ਕੁੜੀ ਨਾਲ ਕੇ ਮੁੰਡੇ ਨਾਲ ਇਹ ਫੈਸਲਾ ਅੱਬਾ ਜੀ ਕਰਨਗੇ ਜੇਲ੍ਹ ਦੇ ਵਿੱਚੋਂ ਕਿ ਕਿਹਦੇ ਨਾਲ ਮੇਰੀ ਸ਼ਾਦੀ ਕਰਾਉਣੀ ਹੈ ਤੇਰੀ ਹਰਕਤਾਂ ਤੂੰ ਲੱਗਦਾ ਕਿਸੇ ਮੁੰਡੇ ਨਾਲ ਹਾਂ ਚੱਪਣੀ ਟੀਂਡਿਆ ਤੂੰ ਗੱਲ ਤਾਂ ਸਹੀ ਕਰ ਰਿਹਾ ਹੈ ਲੇਕਿਨ ਪਰੇਸ਼ਾਨੀ ਇਹ ਆ ਕਿ ਮੇਰੀਆਂ ਭੈਣਾਂ ਮੇਰੇ ਵਾਸਤੇ ਕੁੜੀ ਲੱਭਦੀ ਫਿਰਦੀਆਂ ਅਤੇ ਮੇਰਾ ਅੱਬਾ ਮੇਰੇ ਵਾਸਤੇ ਇੱਕ ਮੁੰਡਾ ਲੱਭਦਾ ਫਿਰਦਾ ਹੈਗਾ ਸੋਹਣਾ ਸੁਨੱਖਾ ਜਿਹਾ ਹੁਣ ਤੁਸੀਂ ਦੱਸੋ ਮੈਂ ਕਿਹੜੇ ਪਾਸੇ ਜਾਵਾਂ ਅਤੇ ਮੈਂ ਮੰਜੀ ਕਿੱਥੇ ਡਾਵਾਂ ਗਰਮੀਆਂ ਬਹੁਤੀਆਂ ਆ ਗਈਆਂ ਅਤੇ ਮੈਂ ਪਾਣੀ ਨਹਾਉਣ ਵਾਸਤੇ ਕਿੱਥੋਂ ਲਿਆਵਾਂ ਅੱਛਾ ਤੁਹਾਡੇ ਲਈ ਇਹ ਖੁਸ਼ੀ ਦੀ ਖਬਰ ਹੈ ਕਿ ਗਰਮੀਆਂ ਆ ਗਈਆਂ ਅਤੇ ਮੈਂ ਗਰਮੀਆਂ ਦੇ ਵਿੱਚ ਸਰਦਾਈ ਦੀ ਰੇੜੀ ਲਾਉਣ ਲੱਗਾ ਹੈ ਆਵਾਮ ਦੀ ਖਾਤਿਰ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ ਹੈਗੀ ਇਹ ਫੀ ਗਿਲਾਸ ਜਿਹੜਾ ਹੈ ਉਹ 1000 ਰੁਪਏ ਦਾ ਹੋਏਗਾ ਜਿਹਨੂੰ ਪੀ ਕੇ ਤੁਹਾਡੇ ਅੰਦਰ ਦੀ ਗਰਮੀ ਦੇ ਨਾਲ ਨਾਲ ਤੁਹਾਡੇ ਅੰਦਰ ਦੀ ਸ਼ਰਮੋ ਹਯਾ ਵੀ ਮਰ ਜਾਏਗੀ ਤੂੰ ਆਪ ਕਿਉਂ ਨਹੀਂ ਡੁੱਬ ਕੇ ਮਰ ਜਾਂਦਾ ਉਸ ਸਰਦਾਈ ਦੇ ਵਿੱਚ ਚਵਲ ਕਿਸੇ ਥਾਂ ਦੇ ਆ ਵੈਰੀ ਗੁਣ ਸਵਾਨ ਲੇਕਿਨ ਮੇਰੇ ਡੁੱਬਣ ਵਾਸਤੇ ਸਰਦਾਈ ਦਾ ਪਾਣੀ ਬਹੁਤ ਘੱਟ ਹੈਗਾ ਹੈ ਮੈਂ ਕਿਸੇ ਵੱਡੇ ਸਮੁੰਦਰ 'ਚ ਜਾ ਕੇ ਡੁੱਬ ਕੇ ਮਰਾਂਗਾ ਜਿੱਥੇ ਮੈਂ ਡੁੱਬਾਂ ਅਤੇ ਵਾਪਸ ਤਰ ਕੇ ਨਾ ਆ ਸਕਾਂ ਅਤੇ ਉੱਥੇ ਗਰਕ ਹੋ ਜਾਵਾਂ ਮੈਂ